हां जी, सब नु प्यार भरी सत श्री अकाल जी। की हाल चाल है सब दे जी? तुसी सुन रहे हो वन एंड ओनली बाई जी रेडियो, दिल तो दिलां तक। ते मैं आज जे कमल पहुंच गया जी ताडा अपना शो खुशियां दे पल लेके। ते जिवें कि तुसी अज फेसबुक दे उपर पोस्टर वेख ही लिया होना, एक तां हैगा जी अज साडे बहुत ही क्यूट जिहा सिंगर जॉर्डन संधू जी दा हैप्पी बर्थडे। ते उत्तों अपनी आपां किस्मत कह सकदे आ ना, अपना लक कह सकदे आ, जां अपना प्यार कह सकदे आ बाई जी रेडियो दा, कि आपां उहनां दे हैप्पी बर्थडे वाले दिन करन लगे आ, उहनां दे नाल गल्लबात, उहनां दे नाल इंटरव्यू। ते आपां बस 1-2 मिनट तक तुहाडियां गल्लां बातां उहनां दे नाल कर दिंदे आ स्टार्ट। वैसे मैं पहले सोच रहा सीगा कि भी भाजी दे गाने है ना, किदां सौंग आया भाजी दा, भी कापी लैण दे बहाने गेड़े मार दी, शायद आ जाए तू पसंद मेरी बेबे नू। ये साढ़े तो यार सॉन्ग इंप्लीमेंटरी होंगे, मैं सुनाया बेबे नू बहुत बारी, मैं रिंगटून भी ला के रखी थी, पर बेबे जी कहते तू इदा दे रिंगटून ना ना लाया कर काका, मैं तेली कुड़ी पहले देख के रखी हुआ। मैं वैसे मैं सोचता हूं भी वो लोग कर्म वाले आ जिन्हों के रिश्ते आते हैं, साढ़े तो जाते जमे बस लांभे ही आते हैं। चलो ये तो जोक्स पार्ट आ। ते मेरे को हुण ऑन एयर आ साडे कोल जी साडे जॉर्डन संधू जी। ते भाजी सब तो पहले तुहानू प्यार भरी सत श्री अकाल, ते बाई जी रेडियो वालों ते आर जी कमल वालों तुहानू जन्मदिन दी बहुत बहुत मुबारकां वीर जी। थैंक यू जी, थैंक यू। सब तो पहला सारे नु प्यार भरी सत श्री अकाल जी। मेरे वालों जिन्हें भी स्रोते सुन रहे ने ते जिन्हें ने भी विशेस कीतियां, मैनूं बड़े विशेस दित्तियां, सारिया का थैंक, सब नु प्यार। ते भाई जी रेडियो जिन्हें भी सुन रहे ने सारिया नु मेरा स्वागत है सारिया नु। ठीक है जॉर्डन भाजी, सब तो पहला भाजी मेरा सवाल कर ले बनता ताडा ना जॉर्डन संधू भाजी, आधार कार्ड ते वेखी ना आया जॉर्डन संधू के आधार कार्ड ते कोई शोर ना आया, रियल नाम कोई ताडा? मेरा जसमिंदर संधू है, बट छोटा नाम जी फिर मैं पाओ जॉर्डन है। अच्छा जसमिंदर, जसमिंदर संधू है ना जी? ठीक है जी। हाँ जी, हाँ जी, हाँ जी। ते जसमिंदर तो जॉर्डन बनने की स्टोरी भी तुम दसनी पड़ी थोड़ी जी, वे सिंगर बनने की जा जसमिंदर तो जॉर्डन भी इदा सीगा भी असी बैठे थे स्टूडियो ओके देसी ग्रुप दे ते मैं ते बड़े भाजी बंटी मैं भाजी हुई ओके जी, ते असी इकट्ठे क्योंकि भाजी नाल मेरा शुरू तो ही काफी प्यार है, प्रेम प्यार बहुत है ते भाजी नाल भरा वाली। फिर पहला तो भाजी कहते भी जसमिंदर तेरा नाम तो वधिया है, जसमिंदर बहुत वधिया, बट आपां ना थोड़ा छोटा नाम रखना, थोड़ा कैची नेम चलते अपने। हाँ जी, फिर बस इदा ही बैठे बैठे कहते भी रखना भी जे तो आते फिर दस कि रखिए, निंजा दी इंटरव्यू सुनी है ना, निंजा कहने अपना असि नाम रिवील नहीं करना, अज गल कर रहे भी निंजे ने जो आधार कार्ड बनाया होगा ओने निंजा ही लगाया होगा नाम, मैं शायद भाजी ने भी जॉर्डन संधू लिखाया होगा आधार कार्ड के उपर। ना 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 मेरे मेरा छोटा नहीं, मैं जॉर्डन बस पूरा था जसमिंदर है बस, बट जॉर्डन सारे ने पसंद करया नेम, चलो महाराज की कृपा। बिल्कुल भाजी, एक तो भाजी तुहानू एतकी पीटीसी पंजाबी उत्ते बेस्ट डेब्यूट मेल का अवार्ड मिलिया, उहदे लई बहुत बहुत मुबारक है भाजी। हाँ जी, हाँ जी, हाँ जी मेरे, थैंक यू जी, बोलता थैंक यू, बाकी श्रोतियां दा जिहड़े जिहड़े प्यार करदे ने बहुत ज्यादा उहनां दा थैंक यू, क्योंकि हर सिंगर की कोशिश होंगी है कि वधिया तो वधिया चीज लैके आईए पूरे, बट श्रोतियां दा अगों फर्ज़ है जो भी जिहड़े प्यार करदे ने उहनां दा थैंक्स है। चलो परमात्मा वालों कह सकते हैं मेनू शुरू से ही शौक सी, जो मैं छोटा सी गुनगुनाउंदा हुंदा सी, फिर मेरे मदर नूं काफी शौक सी भी ये गावे जां संगीत वाली लाइन च जावे, है ना, शब्द लिखे देने जेडे मैं गुनगुनाते रहना, मैं गाँव रहना, फिर स्कूल टाइम से गाँव, फिर ज्यो ज्यो बड़े हुए फिर फोक कम्पीटिशन सीखता भी रहा काफी 8-9 साल। क्या बात है, गायक च नजर भी आता भाजी, एक ये भी गल है। बिल्कुल भाजी, हाँ जी, हाँ जी। फिर मेरे अपना वो कम्पीटिशन लड़ता रहा मैं स्टेट लेवल से, अमृतसर पढ़िया मैं साउथ पब्लिक स्कूल, ओके बीजी, हाँ जी। फिर ज्यो ज्यो हूँ चलो प्रोफेसनली थोड़ा आए हैं लाइन च, सरदार बंदे ने कॉन्सेप्ट भी, मतलब एक गाने दे विच देखो 2-3 मैसेज दे दिते, मतलब लोगों ने काफी पसंद किया इस चीज,
ਭਾਜੀ ਸਟਾਰਟਿੰਗ ਜਦੋਂ ਕੀਤੀ ਤੁਸੀਂ ਮਤਲਬ ਕਿੱਦਾਂ ਚੋਇਸ ਕੀਤੀ ਕਿ ਬੰਟੀ ਬੈਂਸ ਪ੍ਰੋਡਕਸ਼ਨ ਵਾਲੀ ਗੱਲ ਕਰਨੀ ਜਾਂ ਕਿਹਨੇ ਮਿਲਾਪ ਕਰਾਇਆ ਕੁਛ ਕੀ ਦਿਮਾਗ ਚ ਆਇਆ? ਵੀਰੇ ਐਕਚੁਅਲੀ ਏਦਾਂ ਸੀਗਾ ਵੀ ਭਾਜੀ ਨਾਲ ਮੇਰਾ ਕਾਫੀ ਸ਼ੁਰੂ ਤੋਂ ਹੀ ਪ੍ਰੇਮ ਸੀਗਾ, ਹਨਾ? ਓਕੇ, ਪਹਿਲਾਂ ਤੁਸੀਂ ਕੌਣ ਸੀਗੇ ਜਾਨੀ? ਹਾਂਜੀ, ਨਹੀਂ ਜਿੱਦਾਂ ਮਤਲਬ ਭਾਜੀ ਨਾਲ ਮੇਰਾ ਸ਼ੁਰੂ ਤੋਂ ਹੀ ਸੀਗਾ, ਕਾਫੀ 7-8 ਸਾਲ ਤੋਂ ਹੀ, ਹਨਾ? ਓਕੇ. ਤੇ ਜਿੱਦਾਂ ਮੇਲ ਮਿਲਾਪ, ਤੇ ਜਦੋਂ ਮੈਂ ਭਾਜੀ ਨੂੰ ਪਹਿਲੀ ਵਾਰ ਮਿਲਿਆ ਉਦੋਂ ਮੈਂ ਛੋਟਾ ਸੀਗਾ, ਗ੍ਰੈਜੂਏਸ਼ਨ ਮੈਂ ਹੁਣੇ ਕੰਪਲੀਟ ਕਰੀ ਆ ਇਸ ਸਾਲ। ਓਕੇ ਜੀ. ਤੇ ਉਦੋਂ ਮੈਂ ਕਰੀ ਸੀਗੀ, ਆਈ ਥਿੰਕ ਮੈਂ +1 ਸੀਗਾ ਜਦੋਂ ਮਿਲਿਆ ਸੀਗਾ ਭਾਜੀ ਨੂੰ ਮੈਂ। ਓਕੇ. ਪਹਿਲਾਂ ਦੀ ਗੱਲ ਹੈ ਕਾਫੀ, ਹਨਾ? ਠੀਕ ਹੈ ਜੀ. ਉਦੋਂ ਮੈਂ ਕਿਹਾ ਸੀਗਾ ਭਾਜੀ ਗਾਣਾ ਕਰਨਾ, ਭਾਜੀ ਕਹਿੰਦੇ ਤੂੰ ਛੋਟਾ ਹੈ ਹਾਲੇ ਕਾਫੀ, ਓਕੇ ਤੇ ਥੋੜਾ ਦਾੜੀ ਮੁੱਛ ਆ ਰਹੇ ਫੇਰੀ ਕਰਦੇ, ਗਾਣਾ ਵੀ ਤਾਂ ਹੀ ਹੋਇਆ ਨਾ ਮੁੱਛ ਵੱਟੇ ਗੱਭਰੂ ਦਾ, ਮੈਨੂੰ ਲੱਗਦਾ ਉਦੋਂ ਦਾ ਹੀ ਸੋਚ ਕੇ ਰੱਖਿਆ ਸੀ ਸਾਡੇ ਲਈ ਗਾਣਾ ਉਹਨਾਂ ਨੇ। ਹਾਂਜੀ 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 ਤੇ ਵਧੀਆ ਗੱਲ ਹੈ ਭਾਜੀ ਤੁਹਾਡਾ ਪਹਿਲਾਂ ਵੀ ਜਿਹੜਾ ਭਾਜੀ, ਇੱਕ ਨਾ ਮੈਂ ਪਰਸਨਲ ਸਵਾਲ ਮੇਰੇ ਦਿਮਾਗ ਆਉਂਦਾ, ਤੁਹਾਡਾ ਟਰਬਨ ਦਾ ਸਟਾਈਲ ਬਹੁਤ ਡਿਫਰੈਂਟ ਆ, ਤੁਹਾਨੂੰ ਸੂਟ ਵੀ ਬਹੁਤ ਕਰਦਾ, ਮਤਲਬ ਦੇਖੋ ਜਿੱਦਾਂ ਵਿੱਚ ਵੀ ਆਉਣ ਲੱਗ ਪਏ ਨਾ ਵੀ ਮੋਰਨੀ ਪੱਗ ਪਟਿਆਲਾ ਸ਼ਾਹੀ, ਜਾਂ ਤੁਸੀਂ ਇਸੇ ਪੱਗ ਨੂੰ ਕਿਉਂ ਇੰਨਾ ਪ੍ਰੈਫਰ ਕਰਦੇ ਜਾਣੀ ਕਿ ਤੁਹਾਡੀ ਈਜ਼ੀ, ਕਈ ਮੁੰਡਿਆਂ ਨੂੰ ਹੁੰਦਾ ਵੀ ਈਜ਼ੀ ਲੱਗ ਜਾਂਦੀ ਹੈ ਨਾ? ਨਹੀਂ ਚਲੋ, ਮੇਰੇ ਈਜ਼ੀ ਵਾਲੀ ਗੱਲ ਵੀ ਨਹੀਂ ਹੈ, ਬਾਕੀ ਸ਼ੁਰੂ ਤੋਂ ਹੀ ਕੁਛ ਵੀ ਡਿਫਰੈਂਟ, ਹਨਾ? ਪੱਗ ਦਾ ਸ਼ੁਰੂ ਤੋਂ ਹੀ ਚਾਅ ਸੀਗਾ, ਬਿਲਕੁਲ ਕਹਿੰਦਾ ਨਾ ਵੀ ਸ਼ੌਂਕ ਹੁੰਦਾ ਆਪਾਂ ਨੂੰ, ਉਦਾਂ ਦਾ ਪੱਗ ਦਾ ਸ਼ੌਂਕ ਸੀਗਾ ਸ਼ੁਰੂ ਤੋਂ ਹੀ। ਤੇ ਫਿਰ ਪਟਿਆਲਾ ਸ਼ਾਹੀ ਵੀ ਸਾਰੇ ਬੰਨੀ ਜਾਂਦੇ ਸੀਗੇ, ਜਦ ਕੁਝ ਵੱਖਰਾ ਥੋੜਾ ਜਿਹਾ ਕਰੀਏ, ਉਹ ਵੀ ਮੈਂ ਦੇਖਦਾ ਕਾਫੀ ਕਰੇਜ਼ ਆ ਇਹਦਾ। ਨਾ ਭਾਜੀ ਕੀ ਇਹਨੂੰ ਆਪਾਂ ਕੀ ਕਹਿੰਦੇ ਇਸ ਪੱਗ ਨੂੰ, ਸਰੋਤਿਆਂ ਨੂੰ ਜਾਰਡਨ ਸੰਧੂ ਸ਼ਾਹੀ ਚੱਲੂਗੀ ਮੇਰੇ ਹਿਸਾਬ ਨਾਲ, ਤੁਹਾਡਾ ਨਾਂ ਹੀ ਚੱਲੂਗਾ ਕਿਸੇ ਨਾਲ। ਚਲੋ ਵੀਰੇ, ਉਹ ਤਾਂ ਚਲੋ ਪਿਆਰ ਦੀ ਗੱਲ ਹੈ ਜੋ ਮਰਜ਼ੀ ਕਹਿ ਸਕਦੇ, ਬਾਕੀ ਪੱਗ ਦਾ ਪੱਗ ਆ ਬਿਲਕੁਲ। ਤੇ ਬਾਕੀ ਗੱਲ ਹੈ ਵੀਰੇ ਫੱਬਣੀ ਚਾਹੀਦੀ ਪੱਗ ਦਾ ਸਟਾਈਲ ਕੋਈ ਵੀ ਹੋਵੇ, ਬਿਲਕੁਲ ਬਹੁਤ ਸੂਟ ਬਹੁਤ ਕਰਦੀ ਭਾਜੀ ਤੁਹਾਨੂੰ, ਬਿਲਕੁਲ ਬਹੁਤ ਸੂਟ ਕਰਦੀ ਤੁਹਾਨੂੰ ਪੱਗ ਭਾਜੀ। ਹਾਂਜੀ ਹਾਂਜੀ ਇਹ ਤਾਂ ਹੈ ਗੱਲ ਭਾਜੀ। ਜਾਰਡਨ ਸੰਧੂ ਉਰਫ ਜਸਵਿੰਦਰ ਸੰਧੂ ਜੀ ਨਾਲ ਗੱਲਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੂਗਾ। ਤੇ ਹੁਣ ਆਪਾਂ ਕਰਦੇ ਹਾਂ ਭਾਜੀ ਦਾ ਨਵਾਂ ਨਵਾਂ ਸੌਂਗ ਹੁਣੇ ਮਾਰਕੀਟ ਦੇ ਵਿੱਚ ਆਇਆ ਨਾ ਜੀ, ਹਿੱਕ ਠੋਕੇ ਕਹੀਦਾ ਸਰਦਾਰ ਬੰਦਿਆਂ, ਉਹ ਕਰਦੇ ਹਾਂ ਆਪਾਂ ਤੁਹਾਡੇ ਨਾਲ ਸਾਂਝਾ। ਤੁਸੀਂ ਸੁਣੋ ਆਲ ਯੂਅਰ ਬਾਈ ਜੀ ਰੇਡੀਓ, ਦਿਲ ਤੋਂ ਦਿਲਾਂ ਤੱਕ ਜਾਰਡਨ ਸੰਧੂ ਦਾ ਨੈਕਸਟ ਸੌਂਗ। ਸੱਚੇ ਪਾਤਸ਼ਾਹ ਨੇ ਦਿੱਤੀਆਂ ਦਲੇਰੀਆਂ, ਉਹ ਹਿੰਡ ਪੱਕੀਏ ਨਾ ਢਾਈਏ ਕਦੇ ਢੇਰੀਆਂ, ਉਹ ਮਾਣ ਜੱਗ ਤੇ ਵੀ ਖੱਟਣਾ ਜ਼ਰੂਰ ਆ, ਹੋ ਨਾ ਹੀ ਕੀਤੀਆਂ ਕਦੇ ਵੀ ਹੇਰਾ ਫੇਰੀਆਂ, ਹੋ ਯਾਰ ਭਰਾਵਾਂ ਵਰਗੇ ਹੱਥੀਂ ਛਾਵਾਂ ਕਰਦੇ ਆ, ਸ਼ਰੀਕ ਤਾਂ ਰਹਿੰਦੇ ਸੜਦੇ ਆ, ਉਹ ਟੁੱਟਣੇ ਨਾ ਜਿੱਥੇ ਅਸੀਂ ਕੱਢ ਦੇਨੇ ਆ, ਉਹ ਜਿਹੜਾ ਖੰਘ ਕੇ ਵਿਖਾਵੇ ਉਹਨੂੰ ਟੰਗ ਦੇਨੇ ਆ, ਖੰਘ ਕੇ ਵਿਖਾਵੇ ਉਹਨੂੰ ਟੰਗ ਦੇਨੇ ਆ, ਜਿਹੜਾ ਖੰਘ ਕੇ ਵਿਖਾਵੇ ਉਹਨੂੰ ਟੰਗ ਦੇਨੇ ਆ, ਉਹ ਟੁੱਟਣੇ ਨਾ ਜਿੱਥੇ ਅਸੀਂ ਕੱਢ ਦੇਨੇ ਆ, ਉਹ ਜਿਹੜਾ ਖੰਘ ਕੇ ਵਿਖਾਵੇ ਉਹਨੂੰ ਟੰਗ ਦੇਨੇ ਆ, ਹੱਥ ਕੱਚੇ ਨੀ ਪਾਈ ਦੇ ਅਕਲਾਂ ਦੇ ਚੰਡੇ ਆ, ਇੱਕ ਠੋਕ ਕੇ ਕਹੀਦਾ ਸਰਦਾਰ ਬੰਦਿਆਂ, ਇੱਕ ਠੋਕ ਕੇ ਕਹੀਦਾ ਸਰਦਾਰ ਬੰਦਿਆਂ, ਉਹ ਸਰਦਾਰ ਬੰਦਿਆਂ, ਕਹੀਦਾ ਸਰਦਾਰ ਬੰਦਿਆਂ।
ਪੁੱਛ ਖੜੀਆਂ ਤੇ ਆਖੀ ਅਸੀਂ ਤੇਜ ਰੱਖਦੇ ਆਂ ਚਿੱਟੇ ਕਾਲੇ ਨਸ਼ਿਆਂ ਤੋਂ ਪਰਹੇਜ ਰੱਖਦੇ ਆਂ ਅਜੀ ਮੋੜ ਕੇ ਆਉਂਦੇ ਆਂ ਜਿੱਥੇ ਲੈਨੇ ਪੰਗੇ ਆਂ ਉਹ ਇੱਕ ਠੋਕ ਕੇ ਕਾਫੀ ਕੁਝ ਵਧੀਆ ਲੈ ਕੇ ਆਵਾਂਗੇ ਬਿਲਕੁਲ ਸੋਚਿਆ ਵੱਡਾ ਕਿਆ ਬਾਤ ਹੈ ਜੀ
ਭਾਜੀ ਮੇਰੇ ਸਵਾਲ ਇੱਦਾਂ ਹੁੰਦੇ ਨਾ, ਕਦੇ ਕਦੇ ਲੱਤ ਕਿਸੇ ਦੀ ਬਾਂਹ ਭਰਾਵਾ, ਇੱਕ ਵੀਰ ਜੀ ਆਪਾਂ ਇੱਕ ਪਾਰਟੀਕੁਲਰ ਟੋਪਿਕ ਲੈ ਕੇ ਨੀ ਚੱਲੀਦਾ ਹੁੰਦਾ, ਜੋ ਦਿਮਾਗ 'ਚ ਆਉਂਦਾ ਰਹਿੰਦਾ ਉਹਦੀ ਫੋਟੋ ਹੀ ਵਧੀਆ ਲੱਗਦਾ ਭਾਜੀ. ਫਿਲਮ ਇੰਡਸਟਰੀ 'ਚ ਤੁਹਾਡਾ ਮਤਲਬ ਮੈਨੂੰ ਲੱਗਦਾ ਵੀ ਤੁਹਾਡੀ ਦਿਲੀ ਖੁਆਇਸ਼ ਹੋਊਗੀ ਮੈਂ ਮੂਵੀਜ਼ 'ਚ ਕੰਮ ਕਰਾਂ. ਖੁਆਇਸ਼ ਵੀਰੇ ਕੋਈ ਇੰਨੀ ਕੋਈ ਜ਼ਿਆਦਾ ਖੁਆਇਸ਼ ਨਹੀਂ, ਕਿਉਂਕਿ ਮੂਵੀ ਕਰਨੀ ਤਾਂ ਕੋਈ ਵੱਡੀ ਗੱਲ ਨਹੀਂ, ਬਟ ਮੂਵੀ ਇੱਕ ਵਧੀਆ ਤਰ੍ਹਾਂ ਸਕਸੈਸਫੁਲ ਚਲਾਉਣੀ ਜਾਂ ਹਿੱਟ ਕਰਨੀ ਉਹ ਵੱਡੀ ਗੱਲ ਹੈ, ਕਿਉਂਕਿ ਮੂਵੀਜ਼ ਅੱਜ ਕੱਲ ਸਾਰੇ ਕਰੀ ਜਾਂਦੇ. ਇਹ ਤਾਂ ਗੱਲ ਵੱਡੀ ਗੱਲ, ਆਹ ਜਿਹੜਾ ਸਰਦਾਰ ਗਾਣਾ ਹੈ ਨਾ, ਇਹਦੇ ਵਿੱਚ ਭਾਈ ਜੇ ਸਾਹਿਬ ਜੀ ਤੁਸੀਂ ਲੁੱਕ ਲਈ ਆ, ਮਤਲਬ ਇੱਕ ਤਾਂ ਡਿਫਰੈਂਟ ਕਰੈਕਟਰ ਉਹ ਲੱਗ ਰਿਹਾ, ਮਤਲਬ ਜਸਟ ਮੈਂ ਤੁਸੀਂ ਮੇਰੇ ਨਾਲ ਗੱਲ ਨਹੀਂ ਕਰ ਰਹੇ, ਮੈਂ ਤਾਂ ਹੀ ਤੁਹਾਨੂੰ ਉਹਦੇ ਲਈ ਨਹੀਂ ਕਹਿ ਰਿਹਾ, ਮਤਲਬ ਜੈਨੂਅਨ ਜਿਹਾ ਲੱਗ ਰਿਹਾ ਵੀ ਹਾਂ ਇੱਕ ਆਰਟਿਸਟ ਆ ਰੀਅਲ ਦੇ ਵਿੱਚ. ਮੈਂ ਕਿਹਾ ਵੀ ਉਸ ਤੋਂ ਬੇਸ 'ਤੇ ਤੁਹਾਨੂੰ ਕਿਹਾ ਹੋਊਗਾ ਇੰਡਸਟਰੀ ਵਿੱਚ ਵੀ ਤੁਸੀਂ ਵੀ ਮੂਵੀਜ਼ ਦੇ ਵਿੱਚ ਟਰਾਈ ਕਰੋ, ਜੋ ਮੈਨੂੰ ਲੱਗ ਰਿਹਾ. ਹਾਂਜੀ ਹਾਂਜੀ, ਉਹ ਗੱਲ ਕਿਉਂਕਿ ਵੀਰੇ ਇਸ ਵੀਡੀਓ ਤੋਂ ਬਾਅਦ ਕਾਫੀ ਇੱਕ ਦੋ ਗੱਲ ਚੱਲ ਰਹੀ ਹੈ, ਬਟ ਅਸੀਂ ਸਾਡਾ ਇਹੀ ਪਲਾਨ ਹੈ ਕਿ ਜਦੋਂ ਵੀ ਆਈਏ ਪਰਫੈਕਟ ਹੋ ਕੇ ਆਈਏ, ਕਿਉਂਕਿ ਹਨਾ ਹਰ ਚੀਜ਼ ਦੇ ਵਿੱਚ ਜੇ ਆਪਾਂ ਪਰਫੈਕਸ਼ਨ ਹੋਊਗੀ ਫਿਰ ਹੀ ਉਹ ਚੀਜ਼ ਵਧੀਆ ਲੱਗਦੀ ਹੈ. ਸੋ ਜਦੋਂ ਵੀ ਆਉਂਗੇ ਵਧੀਆ ਤਰੀਕੇ ਨਾਲ ਤਿਆਰੀ ਨਾਲ. ਬਿਲਕੁਲ ਭਾਈ, ਜੋਰਡਨ ਸੰਧੂ ਬਚਪਨ ਦੇ ਵਿੱਚ ਕਿੱਦਾਂ ਦਾ ਸੀਗਾ? ਜੋਰਡਨ ਸੰਧੂ ਸ਼ਰਾਰਤੀ ਸੀ ਜਾਂ ਜਿੱਦਾਂ ਹੁਣ ਮੋਸਟਲੀ ਆਪਾਂ ਇਹ ਮੰਨ ਕੇ ਚੱਲਦੇ ਨਾ, ਅਸੀਂ ਗੱਲ ਵੀ ਕਰਦੀ ਹੈ ਜੋਰਡਨ ਸੰਧੂ ਇੰਟਰਵਿਊ ਆ, ਉਹ ਕਹਿੰਦੇ ਜੀ ਮਾਸੂਮ ਜਾਂ ਭੋਲਾ ਭਾਲਾ ਜਾਂ ਮੁੰਡਾ, ਉਹ ਇਹ ਗੱਲ ਕਹਿੰਦੇ. ਮੈਂ ਕਿਹਾ ਚਲੋ ਉਹ ਤਾਂ ਇੰਟਰਵਿਊ ਤਾਂ ਆਪਾਂ ਕਲੀਅਰ ਕਰਾ ਲਵਾਂਗੇ ਭਾਜੀ, ਵੀ ਇਹ ਐਕਟਿੰਗ ਵਾਲਾ ਭੋਲਾ ਭਾਲਾ ਕਿ ਬਾਈ ਨੇਚਰ ਇਹ ਭੋਲਾ ਭਾਲਾ ਜੋਰਡਨ ਸੰਧੂ. ਚਲੋ ਆਪਣੇ ਬਾਰੇ ਤਾਂ ਬੰਦਾ ਕੀ ਦੱਸ ਸਕਦਾ ਇੱਦਾਂ ਦਾ ਸੀਗਾ ਉਦਾਂ ਦਾ, ਪਰ ਸਾਰੇ ਕਹਿੰਦੇ ਆ ਕਿ ਮੈਂ ਨਾ ਵੀਰੇ ਸਿੰਪਲ ਜਿਹਾ ਬੰਦਾ, ਜਿੱਦਾਂ ਕਹਿੰਦੇ ਨਾ ਵੀ ਆਪਾਂ ਸਿੰਪਲੀਸਿਟੀ ਪ੍ਰੈਫਰ ਕਰੀਦੀ ਜ਼ਿਆਦਾ, ਫਿਰ ਸੁਭਾਅ ਵੀ ਉਦਾਂ ਦਾ ਆਪਣਾ ਸਿੰਪਲ ਜਿਹਾ ਸਿੱਧੇ ਸਾਦੇ ਜੇ ਬੰਦੇ ਆ. ਮੈਂ ਬਚਪਨ ਚ ਵੀ ਕਹਿੰਦੇ ਸ਼ਰੀਰ ਸੀਗਾ, ਸ਼ਰਾਰਤਾਂ ਕੱਟ ਗਈ ਸੀ ਜਿਹੜੀ ਕਹਿੰਦੇ ਜੀ, ਸ਼ਰਾਰਤਾਂ ਨਹੀਂ ਇਹ ਵੀ ਨੀ ਗੱਲ ਵੀ ਕੀਤੀਆਂ, ਠੀਕ ਠਾਕ ਜਿਹਾ ਜਿਹਾ ਜੀ ਕੀਤੀਆਂ ਮਾੜੀਆਂ ਮੋਟੀਆਂ. ਤੇ ਕਾਲਜ ਟਾਈਮ ਭਾਜੀ ਫਿਰ ਤੁਹਾਡਾ ਕਿੱਦਾਂ ਸੀਗਾ? ਕਾਲਜ ਟਾਈਮ ਯੂਨੀਵਰਸਿਟੀ ਲੈਵਲ ਤੱਕ ਜਾਂਦੇ ਹੋਣੇ ਜਦੋਂ ਯੂਥ ਫੈਸਟੀਵਲ ਉਹਨਾਂ ਦਾ ਵੱਖਰਾ ਹੀ ਹੁੰਦਾ ਇੱਕ ਸਵਾਦ ਜਦੋਂ ਉੱਥੇ ਕੰਪੀਟੀਸ਼ਨ ਹੁੰਦੇ ਆ. ਯੂਥ ਫੈਸਟੀਵਲ ਡਿਗਰੀ ਭਾਜੀ ਤੁਹਾਡੀ ਕੋਈ ਪੋਜੀਸ਼ਨ ਤੁਸੀਂ ਆਪਣੇ ਸਾਡੇ ਯੂਥ ਫੈਸਟੀਵਲ ਵੀਰੇ? ਮੈਂ ਜਿੱਦਾਂ ਸਾਡੇ ਡਿਪਾਰਟਮੈਂਟ ਦੇ ਹੁੰਦੇ ਸੀਗੇ ਉਦੋਂ ਮੈਂ ਜਾਂਦਾ ਹੁੰਦਾ ਸੀਗਾ, ਪਰ ਐਜ਼ ਆ ਮੈਂ ਕਦੀ ਕੰਪੀਟੀਸ਼ਨ ਨਹੀਂ ਗਿਆ, ਮੈਂ ਐਜ਼ ਆ ਗੈਸਟ ਅਪੀਅਰੈਂਸ ਦਿੰਦਾ ਹੁੰਦਾ ਸੀਗਾ ਹਮੇਸ਼ਾ ਹਰ ਵਾਰੀ. ਓਕੇ ਭਾਜੀ. ਤੇ ਉਦਾਂ ਮੈਂ ਹਾਂਜੀ ਕਦੀ ਗਿਆ ਨਹੀਂ, ਬਾਕੀ ਸਕੂਲ ਟਾਈਮ ਤੇ ਮੈਂ ਸਟੇਟ ਲੈਵਲ ਤੇ ਡਿਸਟ੍ਰਿਕਟ ਲੈਵਲ ਤੇ ਕਾਫੀ ਪ੍ਰਾਈਜ਼ ਮਾਰਾ ਇਸ ਕਿਰਪਾ ਨਾਲ ਬਹੁਤ ਰਹੇ. ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ. ਜੇ ਉਦਾਂ ਇੱਕ ਸਵਾਲ ਹੈ ਯਾਰ, ਵੈਸੇ ਤੁਸੀਂ ਚੂਜ਼ ਤਾਂ ਕੀਤਾ ਸੀ ਮਤਲਬ ਮੈਂ ਮਿਊਜ਼ਿਕ ਹੀ ਕਰਨਾ, ਚਲੋ ਮਹਾਰਾਜ ਨੇ ਤੁਹਾਡੀ ਸੁਣ ਵੀ ਲਈ, ਜੇ ਜੋਰਡਨ ਸੰਧੂ ਮਤਲਬ ਸਿੰਗਰ ਨਾ ਹੁੰਦਾ ਤੇ ਹੋਰ ਕੀ ਹੁੰਦਾ? ਜੋਰਡਨ ਸੰਧੂ ਸਿੰਗਰ ਨਾ ਹੁੰਦਾ ਤਾਂ ਉਹਨੂੰ ਮੈਂ ਆਸਟ੍ਰੇਲੀਆ ਆਉਣਾ ਸੀਗਾ. ਆਸਟ੍ਰੇਲੀਆ ਸਟੱਡੀ ਬੇਸ ਗਿਆ ਹੋਣਾ ਸੀਗਾ ਬਾਹਰ, ਸਟੱਡੀ ਬੇਸ ਤੇ ਆਸਟ੍ਰੇਲੀਆ ਜਾਣਾ ਸੀਗਾ ਨਾ. ਉਹ ਐਵੇਂ ਕਹਿੰਦੇ ਨਾ ਤੈਨੂੰ ਪਤਾ ਨੀ ਕ੍ਰੇਜ਼ੀ ਕਿਉਂ, ਬ੍ਰੈਥਲੀ ਸਾਰੀਆਂ ਪੰਜਾਬ ਚ ਕੁਆਰੀਆਂ, ਕੁਆਰੇ ਵੀ ਕ੍ਰੇਜ਼ੀ ਆ. ਹਾਂਜੀ ਹਾਂਜੀ ਹਾਂਜੀ, ਜੋਨੀ ਸੇਠ ਜੀ ਦੀ ਉਹ ਗੱਲ ਨਾ ਮੇਰੇ ਦਿਮਾਗ ਚ ਘਰ ਕਰ ਗਈ. ਉਹ ਕਹਿੰਦੇ ਮੈਂ ਕਿਹਾ ਭਾਈ ਜੇ ਤੁਸੀਂ ਸੌਂਗ ਚੂਜ਼ ਕਰਦੇ ਹੋ ਤੁਸੀਂ ਕੀ ਦੇਖਦੇ ਆ? ਤੇ ਉਹਨੇ ਜਵਾਬ ਦਿੱਤਾ ਵੀ ਉਹ ਸੌਂਗ ਸਭ ਤੋਂ ਪਹਿਲਾਂ ਨਾ ਮੇਰੀ ਭੈਣ ਕੋਲ ਜਾਂਦਾ, ਜੇ ਉਹ ਮੈਨੂੰ ਲੱਗਦਾ ਨਾ ਵੀ ਮੇਰੀ ਭੈਣ ਵੀ ਉਹ ਸੌਂਗ ਹਾਂ ਸੁਣ ਸਕਦੀ ਸਹੀ ਆ ਇੱਕਦਮ, ਕਹਿੰਦਾ ਮੈਂ ਤਾਂ ਕਰਦਾ. ਮਤਲਬ ਜਿਹੜੀ ਗੱਲ ਸ਼ੇਅਰ ਕਰਨ ਵਾਲੀ ਵਧੀਆ ਗੱਲ ਮੇਰੇ ਹਿਸਾਬ ਨਾਲ ਸਾਡਾ ਫਰਜ਼ ਆ ਸ਼ੇਅਰ ਕਰਨ ਦਾ. ਤੇ ਜਦੋਂ ਤੁਸੀਂ ਕੋਈ ਸੌਂਗ ਲੈਂਦੇ ਆ ਜਾਂ ਸੌਂਗ ਤੁਸੀਂ ਕਰਦੇ ਆ ਉਹਦੇ ਵਿੱਚ ਤੁਸੀਂ ਕੀ ਦੇਖਦੇ ਆ? ਵੀਰੇ ਇਹ ਇਸ ਤਰ੍ਹਾਂ ਹੁੰਦਾ ਆ ਵੀ ਕਿਉਂਕਿ ਵੇਖੋ ਸਾਡੇ ਅੱਜ ਦੇ ਯੁੱਗ ਦੇ ਵਿੱਚ ਤੁਸੀਂ ਦੇਖ ਪੰਜਾਬੀ ਇੰਡਸਟਰੀ ਦੀ ਆਪਾਂ ਗੱਲ ਕਰੀਏ, ਗਾਣੇ ਦਾ ਹਰ ਤਰ੍ਹਾਂ ਦੇ ਆਉਂਦੇ ਆ, ਹਰ ਤਰ੍ਹਾਂ ਦੇ ਲੋਕੀ ਸੁਣਦੇ ਆ. ਬਿਲਕੁਲ, ਸਰੋਤਿਆਂ ਦਾ ਮੇਨ ਆਪਾਂ ਸਰੋਤਿਆਂ ਨੂੰ ਕਹਿੰਦੇ ਵੀ ਸਰੋਤਿਆਂ ਦਾ ਹੱਥ ਬਸ ਹੁੰਦਾ. ਹਾਂਜੀ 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 ਹਾਂਜੀ, ਬਾਕੀ ਕੋਸ਼ਿਸ਼ ਇਹੀ ਹੁੰਦੀ ਆ ਵੀਰੇ ਗਾਣਾ ਬਣਾਉਣ ਲੱਗਿਆ ਵੀ ਸਾਫ਼ ਸੁਥਰਾ ਗਾਣਾ ਹੋਵੇ, ਹੈ ਨਾ. ਬਿਲਕੁਲ, ਕੋਈ ਵੀ ਕੋਈ ਉਂਗਲ ਨਾ ਕਰ ਸਕੇ, ਕੋਈ ਕੁੜੀ ਕਹਿ ਨਾ ਸਕੇ. ਬਿਲਕੁਲ ਬਿਲਕੁਲ, ਹਾਂਜੀ, ਕਿ ਸਾਫ਼ ਸੁਥਰੀ ਚੀਜ਼ ਹੋਵੇ, ਹਰ ਬੰਦਾ ਵੇਖੇ ਵੇਖ ਕੇ ਐਪਰੀਸ਼ੀਏਟ ਕਰੇ, ਕੁਛ ਸਿੱਖਣ ਨੂੰ ਮਿਲੇ, ਕੋਈ ਮਾੜੀ ਗੱਲ ਨਾ ਬੰਦਾ ਵਿੱਚੋਂ ਕੱਢ ਦੇ, ਸਭ ਇਹੀ ਕੋਸ਼ਿਸ਼ ਹੁੰਦੀ ਹੈ. ਬਾਕੀ ਇਹ ਹੈ ਵੀ ਸੋਰਸ ਆਫ ਐਂਟਰਟੇਨਮੈਂਟ ਵੀ ਜ਼ਰੂਰੀ ਹੈ ਗਾਣਿਆਂ 'ਚ. ਇਹ ਵੀ ਨਹੀਂ ਕਹਿ ਸਕਦੇ ਆਪਾਂ ਵੀ ਹਰ ਗਾਣਾ ਜੇ ਆਪਾਂ ਮਤਲਬ ਕਿ ਜ਼ਿਆਦਾ ਹੀ ਧਾਰਮਿਕ ਜਾਂ. ਨਹੀਂ ਨਹੀਂ ਬਿਲਕੁਲ ਬਿਲਕੁਲ, ਕਿਉਂਕਿ ਦੇਖੋ ਐਜ਼ ਏ ਮਤਲਬ ਤੁਸੀਂ ਨਾ ਐਜ਼ ਏ ਪ੍ਰੋਫੈਸ਼ਨ ਵੀ ਕੰਮ ਕਰਨਾ, ਐਜ਼ ਏ ਮਤਲਬ ਆਪਣੇ ਜਨੂੰਨ ਨੂੰ ਵੀ, ਕਿਉਂਕਿ ਤੁਹਾਡਾ ਤਾਂ ਪ੍ਰੋਫੈਸ਼ਨ ਹੋ ਗਿਆ ਨਾ ਵੀ ਜੋ ਮਾਰਕੀਟ 'ਚ ਚੱਲਦਾ ਤੁਸੀਂ ਉਹਦੀ ਚੀਜ਼ ਲੈ ਕੇ ਚੱਲਣੀ. ਹਾਂਜੀ ਹਾਂਜੀ, ਉਹ ਵੀ ਲੈ ਕੇ ਚੀਜ਼ ਤੁਹਾਨੂੰ ਤਾਂ ਚੱਲਣੀ ਹੀ ਪੈਣੀ ਆ. ਛੱਡਣਾ ਜਾਵੀ
ਛੱਡਣਾ ਕਮੀਜ਼ ਤੇ ਸੈਡ ਸੌਂਗ ਕਰ ਰਿਹਾ ਰੋਮਾਂਟਿਕ ਹਾਂਜੀ ਵੀਰੇ ਸੈਡ ਸੈਡ ਰੋਮਾਂਟਿਕ ਹੈ ਗਾਣਾ ਬੰਟੀ ਭਾਈ ਦਾ ਲਿਖਿਆ ਆ ਓਕੇ ਜੀ ਤੇ ਕਾਫੀ ਵਧੀਆ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਸੋ ਪਸੰਦ ਆਊਗਾ ਸਾਰਿਆਂ ਨੂੰ ਓਕੇ ਓਕੇ ਭਾਜੀ ਬੰਟੀ ਭਾਜੀ ਦਾ ਜ਼ਿਕਰ ਕੀਤਾ ਨਾ ਬੰਟੀ ਭਾਜੀ ਬਾਰੇ ਵੀ ਤੁਸੀਂ ਦੱਸ ਸਕਦੇ ਆ ਚਲੋ ਸਾਡਾ ਵੀ ਸੁਭਾਗ ਹੋਇਆ ਸੀ ਉਹਨਾਂ ਦੀ ਇੰਟਰਵਿਊ ਜ਼ਰੂਰ ਕਰਾਂਗੇ ਕਾਫੀ ਨਾਮ ਉਹਨਾਂ ਦੇਖੋ ਕਿੰਨੇ ਆਰਟਿਸਟ ਦਿੱਤੇ ਆ ਸਾਡੇ ਪੰਜਾਬੀ ਇੰਡਸਟਰੀ ਨੂੰ ਉਹਨਾਂ ਜੀ ਜੈਨੀ ਜੌਲ ਕੌਰ ਬੀ ਜੋਰਡਨ ਸੰਧੂ ਰੋਸ਼ਨ ਫ੍ਰੈਂਸ ਆਪਾਂ ਹੋਰ ਵੀ ਕਾਫੀ ਹੋਣਗੇ ਜਿਹੜੇ ਮੇਰੇ ਦਿਮਾਗ ਦੇ ਵਿੱਚ ਨਹੀਂ ਵੀ ਬਾਈ ਨੇਚਰ ਉਸ ਇਨਸਾਨ ਦਾ ਨੇਚਰ ਕੀ ਹਿਸਾਬ ਦਾ ਮੈਨੂੰ ਉਹਨਾਂ ਬਾਰੇ ਥੋੜ੍ਹਾ ਜਿਹਾ ਮੇਰਾ ਬਹੁਤ ਵੀ ਮੈਂ ਜਾਣਾ ਤੁਸੀਂ ਦੱਸ ਸਕਦੇ ਹੋ ਉਹਨਾਂ ਬਾਰੇ ਹਾਂਜੀ ਵੀਰੇ ਬੰਟੀ ਭਾਜੀ ਨੂੰ ਮੈਂ ਚਲੋ ਡਿਫਾਈਨ ਤਾਂ ਕਿੱਦਾਂ ਕਰ ਸਕਦਾ ਬਟ ਬਹੁਤ ਹੀ ਵਧੀਆ ਇਨਸਾਨ ਨੇ ਦਿਲ ਤੇ ਬਹੁਤ ਵਧੀਆ ਨੇ ਨੇਕ ਇਨਸਾਨ ਨੀਤ ਤੇ ਬਹੁਤ ਵਧੀਆ ਨੇ ਕਿਉਂਕਿ ਮਹਾਰਾਜ ਕਹਿੰਦਾ ਵੀ ਜੇ ਸਾਫ਼ ਹੋਵੇ ਕਿਸੇ ਬੰਦੇ ਦੀ ਤਾਂ ਫਲ ਵੀ ਉਦੋਂ ਹੀ ਪਰਮਾਤਮਾ ਲਾਉਂਦਾ ਹਨਾ ਬਿਲਕੁਲ ਭਾਜੀ ਸੋ ਇੰਨੀ ਗੱਲ ਕਹਿ ਸਕਦਾ ਕਿ ਬਹੁਤ ਹੀ ਵਧੀਆ ਦਿਲ ਦੇ ਸੱਚੇ ਸੁੱਚੇ ਇਨਸਾਨ ਨੇ ਹਰ ਇੱਕ ਦੀ ਹੈਲਪ ਕਰਨ ਵਾਲੇ ਇਨਸਾਨ ਨੇ ਸਾਫ਼ ਦਿਲ ਇਨਸਾਨ ਨੇ ਗੱਭਰੂ ਦੇ ਤੇ ਗੁੱਤ ਤੇਰੀ ਨਾਗ ਬਣਨ ਨੂੰ ਕਾਲੀ ਤੇ ਮੈਂ ਵੀ ਦੇ ਦੇਵਾਂ ਜਦ ਤੱਕ ਮੁੱਚ ਨੂੰ ਰੋੜਾ ਤੁਸੀਂ ਸੁਣੋ ਵੀਰ ਦਾ ਸੌਂਗ ਆਉਂਦੀ ਹੁਣ ਬਾਈ ਜੀ ਰੇਡੀਓ ਦਿਲ ਤੋਂ ਦਿਲਾਂ ਤੱਕ ਫੁੱਟ ਪਈ ਗੱਭਰੂ ਨੂੰ ਗੁੱਤ ਤੇਰੀ ਨਾਗ ਬਣਨ ਨੂੰ ਕਾਲੀ ਉਹ ਮੁੱਛ ਫੁੱਟ ਪਈ ਗੱਭਰੂ ਨੂੰ ਗੁੱਤ ਤੇਰੀ ਨਾਗ ਬਣਨ ਨੂੰ ਕਾਲੀ ਮੁੰਡਾ ਤਰ ਕੇ ਸੌਂਦਾ ਏ ਮੰਜੇ ਦੇ ਪਾਵੇ ਨਾਲ ਦਨਾਲੀ ਮੁੱਛ ਫੁੱਟ ਪਈ ਪੇਰੀ ਨਾਗ ਬਣਨ ਨੂੰ ਕਾਲੀ ਉਹ ਮੁੱਛ ਫੁੱਟ ਪਈ ਗੱਭਰੂ।
ਤੇ ਭਾਜੀ ਆਹ ਸਵਾਲ ਹੁਣ ਤੁਸੀਂ ਉੱਦਾਂ ਕਹਿ ਦੇਣਾ ਵੀ ਮੈਂ ਸੋਚਿਆ ਨੀ, ਮੈਂ ਹਰੇਕ ਆਰਟਿਸਟ ਤੋਂ ਪੁੱਛਦਾ ਹੁੰਦਾ ਚਾਹੇ ਉਹ ਮੇਲ ਹੋਵੇ ਚਾਹੇ ਫੀਮੇਲ ਹੋਵੇ, ਵੀ ਜੋਰਡਨ ਸੰਧੂ ਨੇ ਜਿਹਨੇ ਮੈਰਿਜ ਕਰਨੀ ਉਹਦੇ 5 ਕੁਆਲਿਟੀਜ਼ ਕਿੱਦਾਂ ਦੀਆਂ ਹੋਣੀਆਂ ਚਾਹੀਦੀਆਂ? ਬੇਸ਼ੱਕ ਨਹੀਂ ਸੋਚੀਆਂ, ਹੁਣ ਸੋਚ ਲਓ, ਪਰ ਦੱਸਣੀਆਂ ਪੈਣੀਆਂ ਵੀਰੇ 5 ਪਤਾ ਕੀ ਚੱਕਰ, ਵੇਖੋ ਮੈਰਿਜ ਬਾਰੇ ਹਲੇ ਤਾਂ ਸੋਚਿਆ ਨੀ। ਨਹੀਂ ਭਾਜੀ ਹੁਣ ਸੋਚੋ, ਉਹੀ ਗੱਲ ਮੈਨੂੰ ਕਹਿੰਦੇ ਹੁੰਦੇ ਆ ਮੋਸਟਲੀ, ਪਰ ਮੈਂ ਉਹੀ ਕਹਿੰਦਾ ਜਿਆਦਾ ਬਾਰੇ ਸੋਚਿਆ ਬਣਿਆ। ਇੱਕ ਵਾਰੀ ਮੈਂ ਸਰੋਤਿਆਂ ਨੂੰ ਦੱਸਦਾ ਵੀ ਜੋਰਡਨ ਸੰਧੂ ਜਿੰਨੀਆਂ ਵੀ ਕੁੜੀਆਂ ਇਹਨਾਂ ਦੀਆਂ ਫੈਨ ਆ, ਉਹਨਾਂ ਨੂੰ ਮੈਂ ਦੱਸਣ ਲੱਗਾ ਵੀ ਜੋਰਡਨ ਸੰਧੂ ਦੱਸਣ ਲੱਗੇ ਆ ਆਪਣੀਆਂ 5 ਕੁਆਲਿਟੀ ਜਿਨ੍ਹਾਂ ਵਿੱਚ ਹੈਗੀਆਂ ਉਹ ਤਾਂ ਭੰਗੜੇ ਪਾ ਲਓ, ਜਿਨ੍ਹਾਂ ਵਿੱਚ ਨਹੀਂ ਹੈਗੀਆਂ ਉਹ ਆਪਣੀਆਂ ਕੁਆਲਿਟੀ ਐਡ ਕਰ ਲਓ। ਤੇ ਜੋਰਡਨ ਸੰਧੂ ਜੀ ਹੁਣ ਦੱਸਣ ਲੱਗੇ ਆ 5 ਕੁਆਲਿਟੀ ਉਹਨਾਂ ਦੀਆਂ ਹੋਣ ਵਾਲੀ ਵਾਈਫ ਦੇ ਵਿੱਚ। ਹਾਂਜੀ ਭਾਜੀ, ਮਤਲਬ ਕਿ ਹਰ ਇੱਕ ਦੀ ਇੱਜ਼ਤ ਕਰਨਾ ਫਰਜ਼ ਹੈ ਹਨਾ। ਬਿਲਕੁਲ ਭਾਜੀ, ਵੱਡਾ ਹੋਵੇ ਚਾਹੇ ਛੋਟਾ ਹੋਵੇ, ਇੱਕ ਹੋ ਗਈ ਭਾਜੀ। ਹਾਂਜੀ, ਇੱਕ ਹੋ ਗਈ। ਦੂਜੀ ਗੱਲ ਵੀ ਆਪਣਾ ਪਿਆਰ ਕਰਨ ਵਾਲੀ ਹੋਵੇ ਸਪੈਸ਼ਲ ਆ। ਕੀ ਪਤਾ ਹੁੰਦਾ, ਅਸੀਂ ਬਾਈ ਜੀ ਰੇਡੀਓ ਦਾ ਨਾਮ ਬਦਲ ਕੇ ਸ਼ਾਦੀ ਡੋਟ ਕੋਮ ਵੀ ਕਰ ਸਕਦੇ ਹਾਂ, ਤੁਸੀਂ ਕਰੋ। ਸਹੀ ਹੈ, ਸਹੀ ਹੈ, ਸਹੀ ਹੈ। ਤੇ ਦੂਜੀ ਗੱਲ ਭਾਜੀ, ਮਾਡਰਨ ਵਾਈਫ ਹੋਵੇ ਨਾ ਤੁਹਾਡੀ, ਪੜ੍ਹੀ ਲਿਖੀ ਗ੍ਰੈਜੂਏਟ ਹੈ ਨਾ ਜੀ। ਹਾਂਜੀ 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 ਹਾਂਜੀ, ਬਿਲਕੁਲ। ਹੋਰ ਭਾਜੀ, ਤੀਜੀ ਵੀਰੇ, ਜਿਆਦਾ ਇਰੀਟੇਟਿੰਗ ਨਾ ਹੋਵੇ। ਇਰੀਟੇਟਿੰਗ ਜਿਆਦਾ ਇਰੀਟੇਟਿੰਗ ਬੰਦਾ ਪਸੰਦ ਨਹੀਂ, ਕਿਉਂਕਿ ਤੁਹਾਡਾ ਪ੍ਰੋਫੈਸ਼ਨ ਵੀ ਇਦਾਂ ਦਾ ਹੈ ਨਾ, ਮਤਲਬ ਵੀ ਸਕੂਲ ਵਾਲੀ ਹੋਵੇ। ਠੀਕ ਆ ਭਾਜੀ, ਇਰੀਟੇਟਿੰਗ ਨਾ ਹੋਵੇ, ਚੌਕਾ ਜਿਆਦਾ ਸ਼ੱਕ ਕਰਨ ਵਾਲੀ ਨਾ ਹੋਵੇ। ਭਾਜੀ ਇਹ ਤਾਂ ਦੱਸੋ, ਤੁਸੀਂ ਇੰਡੀਆ ਤੋਂ ਮਤਲਬ ਸੋਰੀ ਧਰਤੀ ਤੋਂ ਹੀ ਕੁੜੀ ਲੱਭਣਾ ਚਾਹੁੰਦੇ ਹੋ, ਮੈਨੂੰ ਇਹ ਗੱਲ ਦੱਸੋ ਪਹਿਲਾਂ। ਹਾਂਜੀ, ਤੁਸੀਂ ਧਰਤੀ ਤੋਂ ਹੀ ਕੁੜੀ ਲੱਭਣਾ ਚਾਹੁੰਦੇ ਹੋ, ਤੁਸੀਂ ਕਹਿੰਦੇ ਸ਼ੱਕ ਕਰਨ ਵਾਲੀ ਨਾ ਹੋਵੇ। ਭਾਜੀ ਇਹ ਪਲੈਨ ਅਰਥ ਉੱਪਰ ਇੱਦਾਂ ਦੀ ਕੁੜੀ ਬਣੀ ਅੱਜ ਤੱਕ, ਇਹ ਤੁਸੀਂ ਕ੍ਰਿਟੀਕਲ ਕਰ ਦੋ। ਤੁਹਾਡਾ ਤਾਂ ਉੱਪਰ ਪ੍ਰੋਫੈਸ਼ਨ ਵੀ ਇੱਦਾਂ ਦਾ ਆ ਭਾਜੀ, ਤੁਸੀਂ ਕਹਿ ਰਹੇ ਵੀ ਸ਼ੱਕ ਕਰਨ ਵਾਲੀ ਨਾ ਹੋਵੇ, ਫੇਰ ਤਾਂ ਭਾਜੀ ਤੁਹਾਨੂੰ ਜੁਪੀਟਰ, ਮਾਰਸ ਇੱਦਾਂ ਦੇ ਪਲੈਨਟਾਂ ਦੇ ਤੁਸੀਂ ਪ੍ਰਮੋਟਰ ਦੱਬੋ, ਇਹ ਉਹੀ ਲੱਭ ਸਕਦੇ। ਮੈਂ ਐਗਜ਼ਾਮਪਲ ਜਿੱਦਾਂ ਮੇਰੇ ਕੋਲ ਦੱਸਦੇ ਹੁੰਦੇ ਸੀਗੇ ਵੀ ਕਈ ਕਹਿੰਦੇ ਆ ਵੀ ਕੁੜੀ ਦੇ ਡਿੰਪਲ ਪੈਂਦਾ ਹੋਵੇ, ਕੋਈ ਕਹਿੰਦਾ ਮੈਂ ਬਿੱਲੀਆਂ ਅੱਖਾਂ ਵਾਲਾ, ਬਿੱਲੀਆਂ ਅੱਖਾਂ ਵਾਲੀ ਚਾਹੀਦੀ ਆ, ਮਤਲਬ ਇੱਦਾਂ ਦੇ ਕੁਛ ਤੁਹਾਡੀ ਦਿਲੀ ਤਮੰਨਾ ਅੱਖਾਂ ਬੰਦ ਕਰਕੇ ਦੇਖ ਲਓ, ਸ਼ਾਇਦ ਆ ਜਾਵੇ ਸਾਹਮਣੇ ਕੋਈ ਕਾਲਜ ਟਾਈਮ ਦਾ ਬਿੱਲਾ ਜਿੱਤੇ ਆ ਜਾਵੇ ਸ਼ਾਇਦ। ਅੱਖਾਂ ਬੰਦ ਕਰਕੇ ਵੀਰੇ ਬਸ ਇੱਕੋ ਰੀਜ ਆ ਵੀ ਆਪਣਾ ਗੁੱਟ ਹੋਵੇ ਲੰਬੀ ਉਹਦੀ ਬਸ। ਅੱਛਾ, ਲੰਬੀ ਗੁੱਤ ਜ਼ਰੂਰ ਹੋਵੇ। ਹਾਂ ਠੀਕ ਆ ਨਾ ਭਾਜੀ, ਹੋਵੇ ਤੁਹਾਡਾ ਸੌਂਗ ਵੀ ਉੱਦਾਂ ਦੱਸਿਆ ਨਾ, ਲੰਬੀ ਗੁੱਤ ਹੋਵੇ ਹੈ ਨਾ। ਠੀਕ ਹੈ ਭਾਜੀ, ਕੁਆਲਿਟੀ ਦਾ ਆਪਾਂ ਦੱਸ ਦਿੱਤੀਆਂ ਤੇ ਹੁਣ ਬਾਈ ਜੀ ਰੇਡੀਓ ਤੇ ਮੈਸੇਜ ਤੇ ਤੁਹਾਨੂੰ ਵੀ ਮੈਸੇਜ ਆਉਣ ਲੱਗ ਪੈਣੇ, ਹੁਣ ਤੁਸੀਂ ਸਾਂਭ ਲਿਓ ਭਾਜੀ, ਤੇ ਬਚੋਲੀ ਦੀ ਮੁੰਦੀ ਮੇਰੇ ਵਾਲੀ ਤੁਸੀਂ ਖਿਆਲ ਰੱਖਿਓ, ਫਿਰ ਆਪਣਾ ਸਾਈਜ਼ ਤੁਹਾਨੂੰ ਭੇਜ ਦੇਣਾ ਭਾਜੀ। ਪੱਕਾ ਵੀਰੇ, ਪੱਕਾ ਤੁਹਾਡੀ ਤਿਆਰ ਕਰਾ ਦਿੰਦੇ ਆ। ਬਿਲਕੁਲ ਭਾਜੀ, ਭਾਜੀ ਉਹਦਾ ਘਰਦੇ ਕੀ ਕਹਿੰਦੇ, ਮਾਤਾ ਜੀ ਕੀ ਕਹਿੰਦੇ? ਵੀ ਗੱਲ ਤਾਂ ਵੈਸੇ ਚੱਲ ਰਹੀ ਹੋਊਗੀ, ਮੈਂ ਤੁਹਾਡੇ ਤੋਂ ਵੀ ਛੋਟਾ, ਸਾਡੇ ਹਾਲੇ ਵੀ ਰੌਲਾ ਪੈਣ ਲੱਗ ਪੈਂਦਾ, ਵੀ ਮਾਤਾ ਜੀ ਕਹਿੰਦੇ ਵੀ ਮੈਂ ਤੁਹਾਡੀ ਮੈਰਿਜ ਕਰਨੀ ਆਪਣੀ ਪਸੰਦ ਨਾ ਕਿ ਤੁਹਾਡੀ ਚੋਇਸ ਚੱਲਣੀ? ਨਾ ਵੀਰੇ, ਬੇਬੇ ਵੱਲੋਂ ਤਾਂ ਆਪਾਂ ਨੂੰ ਖੁੱਲੀ ਦਿੱਤੀ ਹੈ, ਬੇਬੇ ਤਾਂ ਵਿਚਾਰੀ ਪਹੁੰਚੀ ਰਹਿੰਦੀ, ਸਗੋਂ ਵੀ ਦੱਸ ਦੇ ਕੋਈ ਤੇਰੀ ਸਹੇਲੀ ਸਹੇਲੀ ਹੈਗੀ। ਭਾਜੀ ਬੜੀ ਕਿਸਮਤ ਵਾਲਾ ਵੀਰ ਮੇਰਿਆ, ਏਦਾਂ ਦੇ ਕਿਹੜੇ ਫੋਨ ਕੀਤੇ ਦੇ ਕਾਲ ਟਾਈਮ, ਮੈਨੂੰ ਵੀ ਦੱਸ ਦੇ ਆਉਂਦੀ ਹੋਈ ਗੱਲ ਕੀ ਉਹ ਗਲੇ। ਬਸ ਵੀਰੇ ਤੁਹਾਨੂੰ ਪਤਾ ਹੀ ਆ, ਫਿਰ ਮਾਤਾ ਵਧੀਆ ਆਪਣੀ ਘੈਂਟ ਹੈ। ਹਾਂ ਬਿਲਕੁਲ, ਬੇਬੇ ਵਧੀਆ ਨਾ, ਤਾਂ ਹੀ ਤੁਸੀਂ ਬੇਬੇ ਦੀ ਪਸੰਦ ਗਾਣਾ ਕੀਤਾ, ਹੋਰ ਕੋਈ ਗੱਲ ਨਹੀਂ ਹੈਗੀ ਭਾਜੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਵੀਰੇ। ਭਾਜੀ ਚਲੋ ਆਪਾਂ ਥੋੜਾ ਹਟਦੇ, ਤੁਸੀਂ ਭਾਜੀ ਮਿਊਜ਼ਿਕ ਨੂੰ ਕਿੱਦਾਂ ਡਿਫਾਈਨ ਕਰੋਗੇ, ਜੇ ਤੁਸੀਂ ਕਹੋਗੇ ਮਿਊਜ਼ਿਕ ਤੁਹਾਡੇ ਲਈ ਕੀ ਹੈ, ਜਾਂ ਮਿਊਜ਼ਿਕ ਦੀ ਪਰਿਭਾਸ਼ਾ ਕੀ? ਮਿਊਜ਼ਿਕ ਦੀ ਭਾਜੀ ਛੋਟੀ ਜਿਹੀ ਪਰਿਭਾਸ਼ਾ ਹੈ ਅਕੋਰਡਿੰਗ ਟੂ ਮੀ, ਦੇਖੋ ਵੀ ਜਿਸ ਚੀਜ਼ ਨੂੰ ਆਪਾਂ ਨੂੰ ਸੁਣ ਕੇ ਸਕੂਨ ਮਿਲਦਾ, ਦਿਲ ਸ਼ਾਂਤ ਹੁੰਦਾ ਹੈ ਨਾ। ਬਿਲਕੁਲ, ਇੱਕ ਬੰਦੇ ਨੂੰ ਸੈਟੀਸਫੈਕਸ਼ਨ ਮਨ ਤੋਂ, ਦਿਮਾਗ ਤੋਂ ਬੰਦੇ ਨੂੰ ਠੰਡਕ ਮਿਲਦੀ ਹੈ, ਉਸ ਚੀਜ਼ ਨੂੰ ਮਿਊਜ਼ਿਕ ਕਹਿੰਦੇ। ਜਦੋਂ ਬੰਦਾ
ਵਧੀਆ ਫੀਲ ਕਰਦਾ ਹਾਂ ਜੀ ਬਿਲਕੁਲ ਭਾਜੀ ਰਾਹਤ ਦਾ ਦੂਜਾ ਨਾਮ ਸ਼ਾਇਦ ਸੰਗੀਤ ਆ ਸਕੂਨ ਦਾ ਦੂਜਾ ਨਾਮ ਸੰਗੀਤ ਨੇ ਭਾਜੀ ਸਾਰੀਆਂ ਗੱਲਾਂ ਦੇਖੋ ਘੁੰਮ ਘੁੰਮ ਕੇ ਆ ਗਿਆ ਮੇਰੇ ਦਿਮਾਗ ਚ ਆਇਆ ਮਤਲਬ ਮੈਂ ਆਪਣੇ ਸਰੋਤਿਆਂ ਨੂੰ ਇਹ ਤਾਂ ਦੱਸਣਾ ਭੁੱਲ ਗਿਆ ਕਿ ਵੀ ਜਸਵਿੰਦਰ ਸੰਧੂ ਕਿਹੜੇ ਪਿੰਡ ਦਾ ਰਹਿਣ ਵਾਲਾ ਭਾਜੀ ਸਟਾਰਟਿੰਗ ਕੁਐਸਚਨ ਹੁੰਦੇ ਆ ਇਹ ਮੇਰੇ ਥੋੜੇ ਅਲਟੇਬਲ ਤੇ ਹੋ ਜਾਂਦੇ ਆ ਇਹ ਜਸਵਿੰਦਰ ਸੰਧੂ ਜੀ ਕਿੱਥੇ ਦੇ ਰਹਿਣ ਵਾਲੇ ਆ ਮੇਰਾ ਵੀਰੇ ਪਿੰਡ ਹੈਗਾ ਵਾ ਆਪਣਾ ਅਟਾਰੀ ਸਾਈਡ ਵਾਗਾ ਬਾਰਡਰ ਸਾਈਡ ਪਿੰਡ ਪੈਂਦਾ ਜੀ ਬੱਚੀ ਪਿੰਡ ਵਾ ਕੇ ਉੱਧਰ ਸਰੀਵਾਲ ਪਿੰਡ ਅੱਛਾ ਭਾਜੀ ਵਾਗਾ ਬਾਰਡਰ ਦੇ ਤੁਸੀਂ ਕੋਲ ਰਹਿੰਦੇ ਆ ਭਾਜੀ ਹਾਂਜੀ ਹਾਂਜੀ ਇਹ ਭਾਜੀ ਸੇਫ ਆ ਏਰੀਆ ਮਤਲਬ ਕੋਈ ਖਤਰਾ ਤਾਂ ਨਹੀਂ ਹੈਗਾ ਇੱਧਰ ਵੀਰੇ ਸੇਫ ਆ ਪੂਰਾ ਭਾਜੀ ਜਿੱਦਾਂ ਅਸੀਂ ਤਾਂ ਹੁਣ ਇੱਥੇ ਗੱਬੇ ਜੇ ਰਹਿੰਦੇ ਜਲੰਧਰ ਦੇ ਕੋਲ ਸੰਗਰੂਰ ਵਾਲੀ ਸਾਈਡ ਦੇ ਰਹਿੰਦੇ ਵੀ ਡਰ ਸਮਝਦੇ ਰਹਿੰਦੇ ਕੋਈ ਪੰਜਾਬ ਦਾ ਮਾਹੌਲ ਜਿੱਦਾਂ ਵਿਗੜਦਾ ਰਿਹਾ ਪਿਆ ਆਪਣੇ ਤੁਸੀਂ ਅੱਡ ਵੀ ਸਾਹਮਣੇ ਹੀ ਆ ਯਾਨੀ ਕਿ ਸੇਫ ਆ ਨਾ ਨਾ ਵੀਰੇ ਵਧੀਆ ਕੋਈ ਚੱਕਰ ਨਹੀਂ ਵੀਰੇ ਕੋਈ ਇਦਾਂ ਦਾ ਇਸ਼ੂ ਨਹੀਂ ਆ ਸਾਡਾ ਐਨ ਬਾਰਡਰ ਦੀਆਂ ਕੰਡਿਆਲੀ ਤਾਰ ਲੱਗ ਗਏ ਮੇਰਾ ਘਰ ਆ ਪਿੰਡ ਤੇ ਇਦਾਂ ਦਾ ਕੋਈ ਚੱਕਰ ਨਹੀਂ ਅੱਛਾ ਸੇਫ ਏਰੀਆ ਹੈ ਪੂਰਾ ਇਕਦਮ ਹੈ ਨਾ ਭਾਜੀ ਤੇ ਜੋਰਡਨ ਸੰਧੂ ਜਿਹੜਾ ਰਿਆਜ਼ ਕਰਦਾ ਹੈ ਉਹ ਪਾਕਿਸਤਾਨ ਵਾਲੀ ਸਾਈਡ ਜਾਂਦੀਆਂ ਆਵਾਜ਼ਾਂ ਪੂਰੀਆਂ ਜਾਂਦੀਆਂ ਨੇ ਜੀ ਹਾਂਜੀ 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 ਵੀਰੇ ਪੂਰੀਆਂ ਐਨ ਸਵੇਰੇ ਜਦੋਂ ਠੇਕਾਂ ਲਾਈਦੀਆਂ ਤਾਂ ਮੁਸਲਮਾਨ ਨੂੰ ਵੀ ਸੁਣਦੀਆਂ ਕਿਆ ਬਾਤ ਆ ਭਾਜੀ ਭਾਜੀ ਮਿਊਜ਼ਿਕ ਫੀਲਡ ਦੇ ਵਿੱਚ ਤੁਸੀਂ ਆਪਣਾ ਆਈਡਲ ਕਿਹਨੂੰ ਮੰਨ ਕੇ ਚੱਲਿਆ ਆਈਡਲ ਜਾਂ ਬੰਦਾ ਛੋਟਾ ਹੁੰਦਾ ਦੇਖਦਾ ਨਾ ਜਿੱਦਾਂ ਕਈ ਚੰਨ ਵੱਲ ਦੇਖ ਕੇ ਗਾਉਂਦੇ ਆ ਮਤਲਬ ਉਹ ਕਹਿੰਦੇ ਵੀ ਲਤਾ ਮੰਗੇਸ਼ਕਰ ਆਸ਼ਕੀ 2 ਦਾ ਡਾਇਲੋਗ ਹੈ ਨਾ ਇੱਦਾਂ ਦਾ ਕੁਛ ਹੈਗਾ ਕਲੀਅਰ ਨਹੀਂ ਹੈਗਾ ਜ਼ਿਆਦਾ ਸ਼ਰਧਾ ਕਪੂਰੇ ਦੇਖੀ ਉਸ ਮੂਵੀ ਵਿੱਚ ਡਾਇਲੋਗ ਤਾਂ ਘੱਟੇ ਸੁਣੇ ਸੀ ਤੇ ਤੁਸੀਂ ਆਈਡਲ ਕਿਹਨੂੰ ਮੰਨ ਕੇ ਚੱਲਦੇ ਆਪਣਾ ਮਤਲਬ ਆਈਡਲ ਭਾਜੀ ਸ਼ੁਰੂ ਤੋਂ ਜਿੱਦਾਂ ਮੈਂ ਸਕੂਲ ਟਾਈਮ ਤੇ ਹੀ ਫੋਕ ਹੀ ਗਾਉਂਦਾ ਰਿਹਾ ਕਾਫੀ ਹਨਾ ਓਕੇ ਜੀ ਤੇ ਹਾਂਜੀ ਮਾਨਕ ਸਾਹਿਬ ਨੂੰ ਕਾਫੀ ਸੁਣਦਾ ਮੈਂ ਮਾਨਕ ਸਾਹਿਬ ਨੂੰ ਜਿੱਦਾਂ ਕੁਲਦੀਪ ਸੁਣ ਕੇ ਗਾਉਣ ਦਾ ਹਾਂਜੀ ਠੀਕ ਹਾਂਜੀ ਹਾਂਜੀ ਕੁਲਦੀਪ ਮਾਨਕ ਸਾਹਿਬ ਭਾਜੀ ਨਾ ਇੱਕ ਚਲੋ ਆਪਣੇ ਆ ਬਹੁਤ ਸੀਰੀਅਸ ਦਾ ਇਸ਼ੂ ਆ ਮੇਰੇ ਦਿਮਾਗ ਦੇ ਵਿੱਚ ਆਇਆ ਮੈਂ ਤੁਹਾਡੇ ਨਾਲ ਗੱਲ ਸਰਦਾਰ ਬੰਦੇ ਦੀ ਇੰਟਰਵਿਊ ਮੈਂ ਪਹਿਲੀ ਵਾਰ ਕਰ ਰਿਹਾ ਨਾ ਇਹ ਆਪਣੀ ਸੋਸਾਇਟੀ ਵਿੱਚ ਕਾਮਨ ਜੀ ਚੀਜ਼ ਦੇਖੀ ਗਈ ਆ ਕਿ ਕੁੜੀਆਂ ਪਿੱਛੇ ਮੁੰਡੇ ਸਰਦਾਰ ਜਿਹੜੇ ਆ ਉਹ ਮੋਨੇ ਹੋ ਜਾਂਦੇ ਆ ਇਹ ਤੁਸੀਂ ਵੀ ਸ਼ਾਇਦ ਗੱਲ ਫੀਲ ਕੀਤੀ ਹੋਵੇ ਮਤਲਬ ਇਸ ਬੇਸ ਤੇ ਤੁਸੀਂ ਕੁੜੀਆਂ ਤੇ ਮੁੰਡੇ ਦੋਨਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਦੇਖੋ ਤੁਸੀਂ ਇੱਕ ਯੂਥ ਆਈਕਨ ਆ ਤੁਹਾਡੀ ਗੱਲ ਸੁਣ ਕੇ ਸ਼ਾਇਦ ਕੋਈ ਸਿੱਧੇ ਰਾਹ ਪੈ ਜਾਵੇ ਇੱਕ ਬੰਦਾ ਵੀ ਪੈ ਜਾਵੇ ਤਾਂ ਮੈਂ ਕਹਿੰਦਾ ਆਪਾਂ ਕਵਾਂਗੇ ਆਪਣਾ ਸ਼ੋਅ ਕੀਤਾ ਲਾਹੇ ਲੱਗ ਗਿਆ ਨਾ ਜੀ ਵੀ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਹੜੇ ਮੁੰਡੇ ਜਾਂ ਕੁੜੀਆਂ ਪਿੱਛੇ ਲੱਗ ਕੇ ਜਾਂ ਕੁੜੀਆਂ ਦੀ ਚੋਇਸ ਹੁੰਦੀ ਆ ਵੀ ਮੁੰਡਾ ਸਰਦਾਰ ਨਵੇਂ ਤੁਸੀਂ ਕੀ ਕਹਿਣਾ ਚਾਹੋਗੇ ਇਸ ਵਿੱਚ ਵੀਰੇ ਮੈਂ ਇਹ ਤਾਂ ਵੇਖੋ ਆਪਣੇ ਮਨ ਦੀ ਗੱਲ ਹੁੰਦੀ ਹੈ ਨਾ ਆਪਾਂ ਕਿਸੇ ਨੂੰ ਆਪਾਂ ਕਿਸੇ ਕੁੜੀ ਤੇ ਬਲੇਮ ਨਹੀਂ ਕਰ ਸਕਦੇ ਜਾਂ ਇਹ ਨਹੀਂ ਕਹਿ ਸਕਦੇ ਵੀ ਕੁੜੀਆਂ ਡਰ ਲੱਗ ਕੇ ਮੁੰਡੇ ਵਾਲ ਕਰਾ ਦਿੰਦੇ ਆ ਜੋ ਵੀ ਹਨਾ ਕਿਉਂਕਿ ਜੇ ਕਿਸੇ ਦਾ ਅੰਦਰੋਂ ਮਨ ਆ ਤਾਂ ਉਹ ਬੰਦਾ ਕੰਮ ਕਰੂਗਾ ਹੀ ਹਨਾ ਕਈ ਵਾਰੀ ਹੋ ਜਾਂਦਾ ਵੀ ਕਈ ਵਾਰੀ ਸਹੇਲੀ ਕਹਿ ਦਿੰਦੀ ਆ ਵੀ ਮੈਨੂੰ ਨਹੀਂ ਮੈਂ ਕੇਸ ਦੇਖੇ ਐਕਚੁਅਲੀ ਮੈਂ ਤੁਹਾਨੂੰ ਦੱਸ ਰਿਹਾ ਵੀ ਉਹ ਕਹਿੰਦਾ ਮੁੰਡਾ ਕੁੜੀ ਨੂੰ ਪ੍ਰਪੋਜ਼ ਕਰਦਾ ਤੇ ਕੁੜੀ ਕਹਿੰਦੀ ਮੈਨੂੰ ਤੇਰੇ ਚ ਕੋਈ ਕਮੀ ਨਹੀਂ ਹੈਗੀ ਵੀ ਮੈਨੂੰ ਬਸ ਸਰਦਾਰ ਨਹੀਂ ਪਸੰਦ ਤੂੰ ਆਪਣੇ ਕੇਸ ਕਤਲ ਕਰ ਦੇ ਮੇਰੇ ਵੱਲੋਂ ਹਾਂ ਹੈ ਤੇ ਮੁੰਡੇ ਨੇ ਕੇਸ ਕਤਲ ਕਰ ਦੇ ਫਿਰ ਮੈਂ ਚਲੋ ਕਿਸੇ ਨੂੰ ਆਪਾਂ ਬੁਰਾ ਬੁਰਾ ਨਹੀਂ ਕਹਿ ਸਕਦੇ ਹਨਾ ਇਹ ਆਪਣਾ ਪ੍ਰੈਜ਼ੈਂਸ ਆਫ ਮਾਈਂਡ ਆ ਜਾਂ ਆਪਾਂ ਉਹਨਾਂ ਦੀ ਨਲਾਇਕੀ ਕਹਿ ਸਕਦੇ ਹਾਂ ਹਨਾ ਬਿਲਕੁਲ ਸੋ ਮੈਂ ਕਿਸੇ ਬਾਰੇ ਇਦਾਂ ਕਹਿਣਾ ਨੀ ਚਾਹੁੰਦਾ ਇਹ ਤਾਂ ਵੀਰੇ ਆਪੋ ਆਪਣੀ ਸੋਚ ਆ ਹਨਾ ਜੋ ਕਿਸੇ ਦਾ ਮਨ ਕਰਦਾ ਬੰਦਾ ਉਹੀ ਕਰਦਾ ਆਪਾਂ ਕਿਸੇ ਦੇ ਬਾਰੇ ਟੀਕਾ ਟਿੱਪਣੀ ਕਰ ਨਹੀਂ ਸਕਦੇ ਕਿਸੇ ਦੇ ਉੱਤੇ ਹਨਾ ਬਲੇਮ ਨਹੀਂ ਲਾ ਸਕਦੇ ਤਾਂ ਬਿਲਕੁਲ ਬਿਲਕੁਲ ਬਲੇਮ ਤਾਂ ਨਹੀਂ ਲਾ ਸਕਦੇ ਬਟ ਆਪਾਂ ਉਹੀ ਗੱਲ ਦੇਖ ਕੇ ਚੱਲਦੇ ਹਾਂ ਕਿ ਮਤਲਬ ਆਪਾਂ ਇਨਸਾਨ ਜੋ ਆਪਾਂ ਨੂੰ ਘਰਦੇ ਨੇ ਤਲੀਮ ਦਿੱਤੀ ਛੋਟੇ ਹੁੰਦਿਆਂ ਨੇ ਉਹੀ ਜੇ ਆਪਾਂ ਸਿਰਫ ਇੱਕ ਇੱਕ ਕੰਡੀਸ਼ਨ ਕਰਕੇ ਆਪਾਂ ਉਹ ਚੀਜ਼ ਨੂੰ ਛੱਡਦੇ ਨੇ ਤਾਂ ਇਹ ਸ਼ਾਇਦ ਰੋਂਗ ਥਿੰਗ ਹੀ ਮੰਨੀ ਜਾਂਦੀ ਹੈ ਸੋਸਾਇਟੀ ਵਿੱਚ ਹਾਂਜੀ ਹਾਂਜੀ ਮੰਨੀ ਵੀਰੇ ਰੋਂਗ ਥਿੰਗ ਹੀ ਮੰਨੀ ਜਾਂਦੀ ਤੇ ਭਾਈ ਤੁਸੀਂ ਕਿਵੇਂ ਹਾਂਜੀ ਹਾਂਜੀ ਭਾਈ ਕਿਸੇ ਬੰਦੇ ਮਗਰ ਲੱਗ ਕੇ ਆਪਣੀਆਂ ਪੈੜਾਂ ਵਿੱਚ ਛੱਡਣਾ ਵੀਰੇ ਉਹ ਤਾਂ ਗੱਲ ਬਹੁਤ ਮਾੜੀ ਆ ਨਲਾਇਕ ਗੱਲ ਹੈ ਛੋਟੀ ਗੱਲ ਆ ਉਹੀ ਗੱਲ ਨਲਾਇਕੀ ਵਾਲੀ ਗੱਲ ਇਹੀ ਆ ਭਾਜੀ ਤੇ ਭਾਜੀ ਤੁਸੀਂ ਮਤਲਬ ਹੁਣ ਫੋਕ ਸੌਂਗ ਨੂੰ ਹੀ ਆਪਣਾ ਬੇਸ ਬਣਾ ਕੇ ਚੱਲੂਗੇ ਜਿੱਦਾਂ ਤੁਸੀਂ ਕਹਿ ਰਹੇ ਮੈਂ ਹੁਣ ਰੋਮਾਂਟਿਕ ਸੌਂਗ ਕਰਨਾ ਕਿੱਦਾਂ ਤੁਸੀਂ ਵੀ ਕਹਿ ਰਹੇ ਵੀ ਮੈਂ ਵੈਸਟਰਨ ਲਾਈਟ ਸਿੰਗਰ ਬਣਾ ਮਤਲਬ ਕੁਛ ਕਰ ਰਹੇ ਇਸ ਹਿਸਾਬ ਦਾ ਹਾਂਜੀ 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 ਵੀਰੇ ਜ਼ਰੂਰੀ ਨਹੀਂ ਹੈ ਕਿ ਆਪਾਂ ਫੋਕ ਹੀ ਗਾਵਾਂਗੇ ਹੁਣ ਅਰਬਨ ਵੀ ਕਰ ਰਹੇ ਹਾਂ ਗਾਣਾ ਰੋਮਾਂਟਿਕ ਵੀ ਕਰਿਆ ਵਾ ਸੈਡ ਵੀ ਸਾਰੇ ਆਪਣੀ ਕੋਸ਼ਿਸ਼ ਆ ਵੀ ਆਪਾਂ ਵੈਸਟਰਨ ਬਣੀ ਹੈ ਨਾ ਬਿਲਕੁਲ ਬਿਲਕੁਲ ਇਹ ਨਹੀਂ ਆ ਵੀ ਇੱਕ ਲਿਮਿਟੇਸ਼ਨ ਨਹੀਂ ਆ ਕਿ ਜ਼ਰੂਰੀ ਫੋਕ ਹੀ ਗਾਉਣਾ ਹੈ ਕੁਝ ਵੀ ਓਕੇ ਓਕੇ ਭਾਜੀ ਤੇ ਭਾਜੀ ਮੈਨੂੰ ਇੱਕ ਸਵਾਲ ਆ ਆਪਸ਼ਨ ਉਹ ਪੁੱਛਦੇ ਹੁੰਦੇ ਆ ਮੋਸਟਲੀ ਕਿ ਜੋਰਡਨ ਸੰਧੂ ਨੂੰ ਕੁਕਿੰਗ ਕਰਨੀ ਆਉਂਦੀ ਹੈ ਰਸੋਈ ਦਾ ਕੰਮ ਕਰਾਇਆ ਕਰੂਗਾ ਆਪਣੀ ਵਾਈਫ ਦੇ ਨਾਲ ਜੋਰਡਨ ਸੰਧੂ ਵੀਰੇ ਚਲੋ ਵਾਈਫ ਦਾ ਤੇ ਪਤਾ ਨਹੀਂ ਪਰ ਇਹ ਆ ਕਿ ਆਪਾਂ ਨੂੰ ਜੋ ਖਾਣਾ ਹੋਵੇ ਆਪਾਂ ਬਣਾ ਕੇ ਖਾ ਲਈਦਾ ਉਦਾਂ ਦਾ ਕੋਈ ਚੱਕਰ ਨਹੀਂ ਕੁਕਿੰਗ ਆਪਾਂ ਕਰ ਲਈਦੀ ਫੁੱਲ ਕਿਆ ਬਾਤ ਹੈ ਭਾਈ ਇਹ ਸਵਾਲ ਨਾ ਮੇਰੇ ਕੋ ਅਕਸਰ ਆਇਆ ਜਾਂਦਾ ਵੀ ਕਿਸੇ ਵੀ ਸਿੰਗਰ ਦੀ ਆਪਾਂ ਇੰਟਰਵਿਊ ਕਰਨੀ ਉਹਦੇ ਕੋਲੋਂ ਇਹ ਸਵਾਲ ਜ਼ਰੂਰ ਪੁੱਛਿਆ ਜਾਵੇ ਕੱਲ ਹੀ ਕੁੜੀਆਂ ਵੱਲੋਂ ਇਹ ਸਵਾਲ ਆਉਂਦਾ ਇਹ ਤਾਂ ਮੈਨੂੰ ਪਤਾ ਨਹੀਂ ਵੈਸੇ ਬਟ ਮੇਰੇ ਕੋਲ ਇਨਬਾਕਸ ਦੇ ਵਿੱਚ ਮੈਸੇਜ ਸਪੈਸ਼ਲ ਪਿਆ ਹੁੰਦਾ ਆ ਆਪਾਂ ਤੁਹਾਡਾ ਪੋਸਟਰ ਰਿਵੀਲ ਕੀਤਾ ਸੀਗਾ ਤੇ ਮੇਰੇ ਕੋਲ ਉਹ ਮੈਸੇਜ ਆ ਗਿਆ ਸੀਗਾ ਵੀ ਜੋਰਡਨ ਸੰਧੂ ਜੀ ਤੋਂ ਵੀ ਇਹ ਗੱਲ ਜ਼ਰੂਰ ਪੁੱਛੀ ਜਾਵੇ
ਲਾਡਲੇ ਵੀ ਰਹੇ ਆ ਘਰਦਿਆਂ ਦੇ, ਬਟ ਇਹ ਆ ਵੀ ਸਾਰੇ ਕੰਮ ਕਾਰ ਵੀ ਕਰ ਲਈਦੇ, ਏਦਾਂ ਦਾ ਕੋਈ ਚੱਕਰ ਨੀ, ਕੋਈ ਝਿੜਕ ਨੀ ਕਿਸੇ ਕੰਮ ਦੀ ਵੀ। ਬਿਲਕੁਲ ਬਿਲਕੁਲ ਭਾਜੀ, ਤੁਸੀਂ ਆਪਣਾ ਬਰਥਡੇ ਵੀ ਸੈਲੀਬ੍ਰੇਟ ਕਰ ਰਹੇ, ਤੁਹਾਡੇ ਕੋਲ ਟਾਈਮ ਵੀ ਥੋੜਾ ਹੁਣ, ਸਾਨੂੰ ਇੰਨਾ ਟਾਈਮ ਦਿੱਤਾ, ਬਟ ਫਿਰ ਵੀ ਤੁਸੀਂ ਆਪਣੇ ਸਰੋਤਿਆਂ ਨੂੰ ਕੁਛ ਲਾਸਟ ਦੇ ਵਿੱਚ ਕਹਿਣਾ ਚਾਹੋ ਤੇ ਆਪਾਂ ਜ਼ਰੂਰ ਕਹਿੰਦੇ ਵੀ ਤੁਸੀਂ ਮੈਸੇਜ ਕੋਈ ਆਪਣਾ ਰਿਵੀਲ ਕਰਨਾ ਚਾਹੋ ਆਪਣੇ। ਹਾਂ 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 ਹਾਂਜੀ, ਸਰੋਤਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਵੱਡਿਆਂ ਦੀ ਛੋਟਿਆਂ ਦੀ ਇੱਜ਼ਤ ਕਰੋ, ਹਰ ਸਤਿਕਾਰ ਨਾਲ ਰਹੋ ਤੇ ਚੰਗਾ ਸੰਗੀਤ ਸੁਣੋ ਤੇ ਅੱਗੇ ਵਧਾਓ ਉਸ ਚੀਜ਼ ਨੂੰ, ਹਨਾ। ਬਾਕੀ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹੂਗੀ ਕਿ ਚੰਗੀ ਚੀਜ਼ ਕੁਝ ਜਿਹੜੀ ਸਿੱਖਣ ਵਾਲੀ ਚੀਜ਼ ਦੀਆਂ ਕੋਈ ਵਧੀਆ ਸਿੱਖਣ ਵਾਲੀਆਂ ਗੱਲਾਂ ਉਹ ਵੀ ਅੱਗੇ ਆਉਣ, ਹਨਾ, ਕਿਉਂਕਿ ਜਿਹਨਾਂ ਤੋਂ ਕੁਝ ਪ੍ਰੇਰਨਾ ਲੈ ਸਕਣ ਆਪਾਂ ਸਾਰੇ ਜਾਣੇ, ਇੱਦਾਂ ਦੀ ਚੀਜ਼ਾਂ ਲੈ ਕੇ ਆਵਾਂਗੇ ਅੱਗੇ, ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ, ਤੁਸੀਂ ਸਾਰੇ ਏਦਾਂ ਹੀ ਪਿਆਰ ਕਰਦੇ ਰਹੋ। ਤੇ ਭਾਜੀ ਜਿਹੜਾ ਨਵਾਂ ਸੌਂਗ ਆ ਰਿਹਾ ਤੁਸੀਂ ਉਹ ਰਿਵੀਲ ਕਰ ਸਕਦੇ ਆ ਕਿ ਨਹੀਂ ਕਰ ਸਕਦੇ, ਕਿਉਂਕਿ ਸਿੰਗਰ ਦੇ ਆਪਣਾ ਹੁੰਦਾ ਵੀ ਤੁਸੀਂ ਜੇ ਹੋ ਸਕੇ ਤਾਂ ਦੋ ਕੁ ਲਾਈਨਸ, ਨਹੀਂ ਤਾਂ ਜ਼ਰੂਰੀ ਵੀ ਨਹੀਂ ਹੈ ਭਾਜੀ, ਕਿਉਂਕਿ ਇਹ ਤੁਹਾਡੇ ਆਪਣੇ ਉਹ ਨਾ ਐਕਚੁਅਲੀ ਥੋੜਾ ਜਿਹਾ ਗੁਸਤਾਖੀ, ਮਾਫ ਕਿਉਂਕਿ ਸਾਡੀ ਤੁਹਾਨੂੰ ਪਤਾ ਹੀ ਹੈ ਸਾਰੀ ਟੀਮ ਦੀ ਕਾਫੀ ਬਿਜ਼ੀ ਹੈ। ਬਿਲਕੁਲ ਬਿਲਕੁਲ ਉਹੀ ਗੱਲ, ਆਪਾਂ ਤਾਂ ਹੀ ਸਿੰਗਰ ਤੋਂ ਪਹਿਲਾਂ ਪੁੱਛੀਦਾ, ਕਿਉਂਕਿ ਮਿਹਨਤ ਹੈ, ਕਿਉਂਕਿ ਕਈ ਵਾਰੀ ਨਾ ਅਪਲੋਡ ਵੀ ਕਰ ਦਿੰਦੇ ਆਪਾਂ, ਦੇਖਿਆ ਵੀ ਕਈ ਹੁੰਦਾ ਭਾਜੀ ਕਿ ਚੰਗਾ ਕੰਮ ਕਰਨ ਦਾ ਹੇਟਰਸ ਜੁੜੇ ਹੀ ਜਾਂਦੇ ਆ ਮੰਨ ਲਓ। ਹਾਂਜੀ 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 ਵੀਰੇ, ਅੱਜ ਸਾਡੇ ਕੋਲ ਵੀਡੀਓ ਆਏਗੀ ਸੀ ਫਾਈਨਲ ਹੋ ਕੇ, ਤੇ ਅੱਜ ਅਸੀਂ ਭੇਜ ਦਿੰਦੇ ਹਾਂ ਸਾਰੇ ਚੈਨਲ ਨੂੰ, ਫਿਰ ਆਪਣਾ ਡੇਟ ਫਾਈਨਲ ਹੋ ਕੇ ਇੱਕ ਦਿਨ ਦੇ ਵਿੱਚ ਅਸੀਂ ਪੋਸਟਰ ਰਿਲੀਜ਼ ਕਰਕੇ ਸਵਾਲ ਪੁੱਛਿਆ ਕਈ ਤੇ ਇੰਪੋਰਟੈਂਟ ਤਾਂ ਕਈ ਰਹਿ ਵੀ ਹੋਣਗੇ ਮੈਨੂੰ ਲੱਗਦਾ ਮੇਰੇ ਹਿਸਾਬ ਦੇ ਨਾਲ, ਤੇ ਉਹਦੇ ਲਈ ਗੁਸਤਾਖੀ ਆਰ ਜੇ ਕਮਲ ਵੱਲੋਂ ਭਾਜੀ, ਤੇ ਓਕੇ ਭਾਜੀ, ਤੇ ਬਹੁਤ ਬਹੁਤ ਸ਼ੁਕਰੀਆ ਮੇਰਾ ਵੀਰ ਜੀ ਤੁਹਾਡਾ। ਦੇਖੋ ਜੀ ਹਲੀਮੀ ਇਹਨਾਂ ਦੇ ਚਿਹਰੇ ਤੋਂ ਹੀ ਨੀ ਝਲਕਦੀ, ਇਹਨਾਂ ਦੀਆਂ ਗੱਲਾਂ ਵਿੱਚ ਵੀ ਪੂਰੀ ਹਲੀਮੀ ਆ, ਤੇ ਇਹਨਾਂ ਨੂੰ ਕਰੋ ਰੱਜ ਕੇ ਸਪੋਰਟ, ਕਿਉਂਕਿ ਸਿੰਗਰਾਂ ਨੂੰ ਆਪਣੀ ਸਪੋਰਟ ਦੀ ਬਹੁਤ ਜ਼ਰੂਰਤ ਆ, ਕਿਉਂਕਿ ਸਰੋਤਿਆਂ ਦੇ ਨਾਲ ਹੀ ਸਭ ਕੁਛ ਆ, ਇਸ ਕਰਕੇ ਚੰਗੇ ਗਾਇਕਾਂ ਨੂੰ ਜਿਹਨਾਂ ਦਾ ਬੋਲਣ ਮਤਲਬ ਟੂ ਫੇਸ ਇਨਸਾਨ ਨਹੀਂ ਆ, ਜੋ ਸੌਂਗਸ ਦੇ ਵਿੱਚ ਸਾਨੂੰ ਲੱਗਦੇ ਆ ਉਹੀ ਗੱਲਾਂ ਤੋਂ ਲੱਗੇ, ਇਸ ਕਰਕੇ ਮੈਂ ਆਪਣੇ ਸਰੋਤਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਦੱਬ ਕੇ ਸਪੋਰਟ ਕਰੋ ਜੀ ਸਰਦਾਰ ਮੁੰਡੇ ਜੋਰਡਨ ਸੰਧੂ, ਜਸਵਿੰਦਰ ਸੰਧੂ ਜੀ ਨੂੰ, ਤੇ ਸੁਣਦੇ ਰਹੋ ਬਾਈ ਜੀ ਰੇਡੀਓ ਦਿਲ ਤੋਂ ਦਿਲਾਂ ਤੱਕ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਤੇ ਲਾਸਟ ਦੇ ਵਿੱਚ ਕਰਦੇ ਆ ਜੋਰਡਨ ਸੰਧੂ ਜੀ ਦਾ ਸੌਂਗ ਪਲੇ ਬੀਟ, ਤੇ ਪਾਓ ਭੰਗੜੇ, ਜਿਹੜੀਆਂ ਰਸੋਈ ਵਿੱਚ ਕੁੜੀਆਂ ਉਹ ਨਾ ਪਾਓ, ਐਵੇਂ ਤੁਹਾਡੇ ਹੱਥੋਂ ਰੋਟੀ ਡਿੱਗ ਜੂਗੀ ਤੇ ਮੰਮੀ ਜੀ ਕੱਢਣਗੇ ਫਿਰ ਗਾਲਾਂ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆਰ ਜੀ ਕਮਲ ਵੱਲੋਂ, ਸਤਿ ਸ੍ਰੀ ਅਕਾਲ। ਗੱਲ ਸੁਣੀ ਨੀ ਗਵਾਂਢ ਪਿੰਡ ਵਾਲੀਏ, ਉਂਜ ਨਾਲ ਤਾਂ ਤੂੰ ਪੜੇ 3 ਸਾਲ ਦੀ, ਮੇਰੀ ਬੇਬੇ ਵੀ ਤਾਂ ਲਾਡਲੇ ਜੇ ਪੁੱਤ ਲਈ, ਫਿਰ ਕੰਨਿਆ ਸੁਸ਼ੀਲ ਕੋਈ ਭਾਲਦੀ, ਮੁੱਖ ਆਉਂਦੀ ਜਾਂਦੀ ਜੱਟੀਏ ਵਖਾ ਜਵੀ, ਮੁੱਖ ਆਉਂਦੀ ਜਾਂਦੀ ਜੱਟੀਏ ਵਖਾ ਜਵੀ, ਪਾਉਂਦੀ ਤੱਕਲੇ ਤੇ ਤੰਦ ਮੇਰੀ ਬੇਬੇ ਨੂੰ, ਕਾਪੀ ਲੈਣ ਦੇ ਬਹਾਨੇ ਗੇੜਾ ਮਾਰਦੀ, ਵੱਡਾ ਵੀਰਾ ਮੇਰਾ ਸੁਣਦਾ ਏ ਖਬਰਾਂ, ਜਦੋਂ ਆਇਆ ਕਰੂ ਘਰੇ ਟੀਵੀ ਛੱਡ ਦੀ, ਉਹ ਜਦੋਂ ਰੇਡੂਆ ਸੁਣੂਗਾ ਬਾਪੂ ਹੱਥ ਨੇ, ਉੱਚੀ ਆਵਾਜ਼ ਚ ਵਜਾਉਣੀ ਸੀਡੀ ਛੱਡ ਦੀ, ਉਹ ਰੱਖੀ ਕੱਢ ਕੇ ਤੂੰ ਗੰਢ ਸੌਰਾ ਸਾਹਿਬ ਤੋਂ, ਰੱਖੀ ਕੱਢ ਕੇ ਤੂੰ ਗੰਢ ਸੌਰਾ ਸਾਹਿਬ ਤੋਂ, ਚੰਗੀ ਲੱਗਦੀ ਆ ਸੰਗ ਮੇਰੀ ਬੇਬੇ ਨੂੰ, ਕਾਪੀ ਲੈਣ ਦੇ ਬਹਾਨੇ ਗੇੜਾ ਮਾਰ ਗਈ, ਜਾ
ਮਗਰੋਂ ਚੁੱਲੇ ਚੌਂਕੇ ਦੀ ਪਾਬੰਦ ਮੇਰੀ ਬੇਬੇ ਨੂੰ ਕਾਪੀ ਲੈਣ ਦੇ ਬਹਾਨੇ ਗੇੜਾ ਮਾਰਦੀ ਥੋੜੇ ਆ ਜੇ ਤੂੰ ਪਸੰਦ ਮੇਰੀ ਬੇਬੇ ਨੂੰ ਕਾਪੀ ਲੈਣ ਦੇ ਬਹਾਨੇ ਗੇੜਾ ਮਾਰਦੀ ਥੋੜੇ ਆ ਜੇ ਤੂੰ ਪਸੰਦ ਮੇਰੀ ਬੇਬੇ ਨੂੰ ਦੇਖੀ ਬੈਂਸ ਬੈਂਸ ਤੁਹਾਡੇ ਪਿੰਡ ਹੋ ਜੂਗੀ ਦੇਖੀ ਬੈਂਸ ਬੈਂਸ ਤੁਹਾਡੇ ਪਿੰਡ ਹੋ ਜੂਗੀ ਆਉਂਦੀ ਦਿਸੂ ਜਦੋਂ ਜੰਜ ਤੇਰੀ ਬੇਬੇ ਨੂੰ ਕਾਪੀ ਲੈਣ ਦੇ ਬਹਾਨੇ ਗੇੜਾ ਮਾਰ